पैरी पहनी है बीजी। जिंदी रह, मालक भला करे। बीजी साडा अमेरिका दा वीजा लग गया है, कोई सुनेहा दा नहीं देना जीत वीरे नू। ओ तो अमेरिका पहुंचया ही नहीं। की दसा भाजी, मैं ते गलत जगह ते फस गया सी। मैं ता तेनू पहला ही कहा सी, रॉयल ट्रैवल्स वाले लोकां नू सही ते पूरी जानकारी दिंदे आ। इसे करके ते पिछले 13 सालां तो लोकां दे विश्वास पात्र ने रॉयल ट्रैवल्स वाले। इत्थे रॉयल ट्रैवल्स दा दफ्तर किथे होएगा? रॉयल ट्रैवल 9216892168। सत श्री अकाल दर्शकों, मैं हाँ मनीष। प्रोग्राम चलो चलिए प्रदेश में तुहाड़ा स्वागत है। दोस्तों, इस प्रोग्राम दे विच असीं तुहानूं मुखातिब करवाने हर बार अजिही शख्सियत दे नाल जो कि सानूं उन्हां रस्तियां तो जाणू करवाउंदे ने जो साडे विदेश जाण दे रस्तियां नूं सुखाला बणाउंदे ने। एक बार साडे सद्दे ते फिर साडे नाल स्टूडियो विच हाजर ने अरविंदर पाल सिंह जी, जो कि पिछले 13 सालां तों सिख्या सलाहकार वजों काम कर रहे ने। अरविंदर जी, बहुत बहुत स्वागत है जी। थैंक यू मनीष जी। अरविंदर जी, अपने पिछले एपीसोड दे विच असीं अपने दर्शकां नूं US बारे दस्सिया। इस एपीसोड दे विच असीं जानना चाहवांगे कनेडा बारे, स्टूडेंट वीज़ा ते किस तरह कनेडा जाया जा सकता या होर केड़े तरीके ने जिस दे नाल असीं कनेडा जा सकते हैं। मनीष जी, कैनेडा शुरू तो ही साडे नाल बहुत गूढ़ा संबंध रहा। साडे पुरखियां दे विचों, साडियां पिछले जनरेशन दे विच, साडे सारियां फैमिलीज़ दी एसोसीएशन रही है कैनेडा दे नाल। कैनेडा दे विच जिहड़े जाणदे तरीके ने उन्हां च जिद्दां तुसीं दस्सिया काफ़ी पॉपुलर है स्टूडेंट वीज़ा। स्टूडेंट तो बाद फैमिली विजिटर वीज़ाज़ ने, इत्थे कुछ कैटागरीज़ के परमिट्स भी होंदे आ, वर्क परमिट्स PR होंदी इत्थे पॉसीबल है। कुछ नॉमिनी प्रोग्राम्स ने कुछ स्टेट्स के, कोई किसानों लिए प्रोग्राम्स ने। सो कुल मिला के काफ़ी ऑप्शनस आ कैनेडा नूं जाण लई भी जी। और जिवें आपां गल कीती स्टूडेंट वीज़ा बारे, की प्रोसीजर रहिंदे ने स्टूडेंट वीज़ा ते विदेशां लई कनेडा जाण लई? मनीष जी, कैनेडा स्टूडेंट्स जाण लई जिहड़ी बेसिक रिक्वायरमेंट हैगी, सब तो पहले हैगी IELTS की। 6 बैंड घट्टो घट चाहिए ने और हर एक मड्यूल दे विच 5.5 चाहिए आ। जिहड़ा स्टूडेंट वीज़ा, इत्थे दो तरीके दे इंस्टीट्यूशनस ने बेसिकली, एक SPP है, एक नॉन SPP है। SPP तो भाव है स्टूडेंट पार्टनरशिप प्रोग्राम्स। स्टूडेंट पार्टनरशिप प्रोग्राम्स जदों शुरू किए गए सी, बेसिकली इस वजह करके शुरू किए गए सी कि स्टूडेंट वीज़ा नूं कुछ सुखाला किया जाए। पहला सानू काफ़ी जिदा जिनी देर की ड्यूरेशन होंगी सी स्टूडेंट दे पढ़ाई की, सपोज 4 साल की डिग्री लिए चलिया, सानू 4 साल के फंड शो करने पैंदे सी। स्टूडेंट पार्टनरशिप प्रोग्राम्स दे विच इन्हां ने काफ़ी कंडीशनस नरम कर दी जिन्हां दे उपर साढ़े फंडस रिलेटड जां कुछ इहो जिहियां स्कीमां सी जिहदे करके वीज़ा सुखाला हो गया जी। इहदे विच असीं एजुकेशन लोन शो कर सकते हैं, मतलब टोटल लिविंग एक्सपेंसिस प्लस ट्यूशन फीस दोनों नूं रला के सिर्फ 1 साल दे फंड शो करने होंदे आ, जो कि बहुत घट ने। पहलां सानूं कोई 25-30 लाख रुपया शो करना पैंदा सी, हुण सारा ही कह लो कि 10-12 लाख रुपए दे विच साडा शो मनी पूरी हो जाती है जी। अरविंदर जी, तुसीं गल कीती IELTS दी, की IELTS लाजमी है कनेडा जाने लई? इस तों इलावा भी कोई टैसट है जिसनों पास करके स्टूडेंट जिहड़ा है वह बाहर जा सकता है? देखो, कैनेडा दे विच IELTS ते TOEFL दोनों ही असैप्टेबल ने, दोनों दे विच कुछ भी किया हो स्टूडेंट उत्थे अप्लाई कर सकता। बट बेसिकली साडे कॉन्टीनेंट दे विच जां साडे इंडिया दे विच साडे इत्थे IELTS ज़्यादा पॉपुलर है। TOEFL बारे बहुत घट इंस्टीट्यूशनस ने जिहड़े सिखलाई दिंदे ने, जां मेन जिहड़ियां डेट्स अवेलेबल ने। सब तो वध पॉपुलर एशिया दा साडा नंबर 1 है जलंधर जां पंजाब, जिथे सब तो वध डेट्स बुक हुंदियां ने। सो IELTS एक ईजी मीडियम आ, ईजी तरीका इहदी, ईजी कोचिंग आ। सो ये बेस्ट प्रैफर्ड उहदा मोड है अप्लाई करने लई। जिसका मतलब है अरविंदर जी, IELTS तो बिना भी विदेश जा सकता है कोई होर टैसट पास करके जी? पर जिहड़ा टैसट है वह भी इंग्लिश का ही है और IELTS वर्गा ही है बिल्कुल जी। और हुण जे गल करिए आपां फीस की, विद्यार्थी ने कनेडा विच पढ़न जाना, की उन्हूं फीस भारत रहिंदा ही पे करनी पएगी या फिर विदेश जाके एडमिशन तो पहला पे करनी पएगी? देखो मनीष जी, मैं तुहानूं एक वारी प्रोसीजर प्रॉपर दस दिंदा इहदा। इहदे च हुंदा की है, सब तो पहला स्टूडेंट अपलाई करदा, जदों आपां अपलाई करदे यूनीवर्सिटी नूं साडे मार्क्स वेखे जांदे ने, साढ़े 60% चाहिए ने जिहड़े साढ़े अकैडमिक मड्यूल्स ने, विचों आपां इंग्लिश हिंदी पंजाबी ये वो इहो जिहे सबजैक्ट्स कढ लैने आ। जिहड़े बाकी सबजैक्ट्स बनते हैं उहदे च 55% या 60% साडा एग्रीगेट चाहिए जी। इस तों बाद साढ़े असीं जिहड़े यूनीवर्सिटी अप्लाई करते हैं उत्थों सानूं ऑफर लैटर आती है, ऑफर लैटर के उपर फीस लिखी होंगी, टोटल किन्ने साल की डिग्री होएगी, किन्ने देर का प्रोग्राम होएगा, उहदे विचों सानूं एक समैसटर यानी कि पहले 6 महीनों की फीस सानूं पे करनी होंदी है इंडिया दे विच ही। वह वायर ट्रांसफर कर सकते हैं जां असीं ड्राफ्ट बना के भेज सकते हैं। ये फीस जदों उस यूनीवर्सिटी नूं पहुँचेगी उतों फिर सानूं लैटर ऑफ एक्सेप्टेंस आएगी,
ਇਹ ਲੈਟਰ ਆਫ ਅਸੈਪਟੈਂਸ ਉਹ ਡਾਕੂਮੈਂਟ ਆ ਯੂਨੀਵਰਸਿਟੀ ਦਾ ਜਿਹਦੇ ਨਾਲ ਅਸੀਂ ਵੀਜ਼ਾ ਅਪਲਾਈ ਕਰਦੇ ਹਾਂ ਬੇਸਿਕਲੀ। ਅਰਵਿੰਦਰ ਜੀ ਆਪਾਂ ਗੱਲ ਕਰ ਰਹੇ ਸੀ ਫੀਸ ਬਾਰੇ, ਸਟੂਡੈਂਟ ਨੂੰ ਕਿੰਨੀ ਫੀਸ ਜਿਹੜੀ ਆ ਉਹ ਡਿਪੋਜ਼ਿਟ ਕਰਵਾਉਣੀ ਪੈਂਦੀ ਹੈ? ਮਨੀਸ਼ ਜੀ, ਜਿਹੜੀ ਫੀਸ ਆ ਨੋਰਮਲੀ ਕੋਰਸਿਸ ਦੀ, ਅਗਰ ਆਪਾਂ ਕਾਲਜਸ ਦੇ ਵਿੱਚ ਗੱਲ ਕਰਦੇ ਹਾਂ, ਕੋਈ $12,000 ਦੇ ਆਸ ਪਾਸ ਇਹ ਹੁੰਦੀ ਹੈ। ਅਗਰ ਯੂਨੀਵਰਸਿਟੀ ਦੀ ਫੀਸ ਹੈ ਕੋਈ $15,000 to $18,000 ਦੇ ਕਰੀਬ ਇਹ ਹੁੰਦੀ ਹੈ। ਇੱਕ ਸਟੂਡੈਂਟ ਨੂੰ ਇੱਕ ਸਮੈਸਟਰ ਦੀ ਫੀਸ ਪੇ ਕਰਨੀ ਪੈਂਦੀ ਹੈ, 6 ਮਹੀਨੇ ਦੀ ਫੀਸ ਪੇ ਕਰਕੇ ਆਪਾਂ ਅਪਲਾਈ ਕਰ ਸਕਦੇ ਹਾਂ ਜੀ। ਔਰ ਕੀ ਜਿਹੜਾ ਸਟੂਡੈਂਟ ਆ ਬਾਹਰ ਰਹਿ ਕੇ ਕੰਮ ਕਰਕੇ ਉੱਥੋਂ ਦੀ ਆਪਣੀ ਜਿਹੜੀ ਆ ਪੈਸੇ ਇਕੱਠੇ ਕਰਕੇ ਆਪਣੀ ਫੀਸ ਉੱਥੋਂ ਪੇ ਕਰ ਸਕਦਾ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਵਿਦੇਸ਼ ਵਿੱਚ ਰਹਿ ਕੇ, ਕੈਨੇਡਾ ਵਿੱਚ ਰਹਿ ਕੇ, ਕੀ ਸਰਕਾਰ ਪਰਮਿਸ਼ਨ ਦਿੰਦੀ ਹੈ ਸਟੂਡੈਂਟ ਨੂੰ ਕਿ ਉਹ ਉੱਥੇ ਕੰਮ ਕਰ ਸਕਦਾ ਸਟੱਡੀ ਦੇ ਨਾਲ ਨਾਲ? ਦੇਖੋ, ਨੋਰਮਲੀ ਸਰਕਾਰ ਪਰਮਿਸ਼ਨ ਦਿੰਦੀ ਹੈ ਇੱਕ ਸਟੂਡੈਂਟ ਨੂੰ 20 ਘੰਟੇ ਕੰਮ ਕਰਨ ਦੀ, ਉਹਦੇ ਨਾਲ ਆਪਣੇ ਲਿਵਿੰਗ ਐਕਸਪੈਂਸਿਸ ਕੱਢ ਲੈਂਦਾ। ਟਿਊਸ਼ਨ ਫੀਸ ਥੋੜ੍ਹਾ ਵੱਡਾ ਮਸਲਾ ਹੋ ਜਾਂਦਾ ਇੱਥੇ ਰਹਿ ਕੇ ਆਪਾਂ ਸੋਚਣਾ, ਲਿਵਿੰਗ ਐਕਸਪੈਂਸਿਸ ਉਹਦੇ ਖਾਣ ਪੀਣ ਦੇ ਰਹਿਣ ਸਹਿਣ ਦੇ ਖਰਚੇ ਤਕਰੀਬਨ ਉਹ ਕੱਢ ਲੈਂਦਾ ਉੱਥੇ 20 ਘੰਟੇ। ਔਨ ਕੈਂਪਸ ਵੀ ਉਹਨੂੰ ਜੋਬਸ ਮਿਲ ਜਾਂਦੀਆਂ ਨੇ, ਕਿਉਂਕਿ ਇੱਥੇ ਕਾਲਜਸ ਕਾਫੀ ਵੱਡੇ ਨੇ, ਏਡੇ ਏਡੇ ਵੱਡੇ ਕਾਲਜਸ ਨੇ ਕਿ ਏਵੀਏਸ਼ਨ ਤੱਕ ਦੇ ਪ੍ਰੋਗਰਾਮਸ ਕਾਲਜਸ ਰਨ ਕਰਦੇ ਨੇ, ਔਰ ਕੈਂਪਸਿਸ ਵੱਡੇ ਨੇ, ਜਗ੍ਹਾ ਕਾਫੀ ਆ। ਸੋ ਔਨ ਕੈਂਪਸ ਜੋਬਸ ਬਹੁਤ ਸਾਰੇ ਸਟੂਡੈਂਟਸ ਨੂੰ ਮਿਲ ਜੀ। ਰਵਿੰਦਰ ਜੀ, ਇੱਥੇ ਟੋਕਣਾ ਚਾਹਾਂਗਾ ਤੁਹਾਨੂੰ ਕਿ 20 ਘੰਟੇ ਤੁਸੀਂ ਗੱਲ ਕਰ ਰਹੇ ਹੋ, 20 ਘੰਟੇ ਇੱਕ ਹਫ਼ਤੇ ਦੇ ਵਿੱਚ ਸਟੂਡੈਂਟ ਕੰਮ ਕਰ ਸਕਦਾ ਇੱਕ ਮਹੀਨੇ ਦੇ ਵਿੱਚ? ਇੱਕ ਹਫ਼ਤੇ ਦੇ ਵਿੱਚ 40 ਘੰਟੇ ਹੁੰਦੇ ਨੇ, ਜਿਹਨੂੰ ਆਪਾਂ ਫੁੱਲ ਟਾਈਮ ਜੋਬ ਕਹਿੰਦੇ ਹਾਂ। 20 ਘੰਟੇ ਸਟੂਡੈਂਟ ਦੀ ਪੜ੍ਹਾਈ ਲਾਜ਼ਮੀ ਹੈ ਔਰ 20 ਘੰਟੇ ਦੇ ਵਿੱਚ ਉਹ ਕੰਮ ਕਰ ਸਕਦਾ, ਇਹ ਇੱਕ ਹਫ਼ਤੇ ਦੇ ਵਿੱਚ ਨੇ। ਬਾਕੀ ਸਟੂਡੈਂਟਸ ਆਫ ਦਾ ਰਿਕਾਰਡ ਸੈਟਰਡੇ ਸੰਡੇ ਕੰਮ ਕਰਦੇ ਨੇ, ਸਾਰੇ ਹੀ ਕਰਦੇ ਨੇ ਨੋਰਮਲੀ ਸਟੂਡੈਂਟਸ। ਪੈਰੀ ਪੈਨੀ ਆ ਬੀਜੀ, ਜਿੰਦੀ ਰਹਿ, ਮਾਲਕ ਭਲਾ ਕਰੇ। ਬੀਜੀ, ਸਾਡਾ ਅਮਰੀਕਾ ਦਾ ਵੀਜ਼ਾ ਲੱਗ ਗਿਆ, ਕੋਈ ਸੁਨੇਹਾ ਤਾਂ ਨਹੀਂ ਦੇਣਾ ਜੀਤ ਵੀਰੇ ਨੂੰ? ਉਹ ਤਾਂ ਅਮਰੀਕਾ ਪਹੁੰਚਿਆ ਹੀ ਨਹੀਂ। ਕੀ ਦੱਸਾਂ ਭਾਜੀ, ਮੈਂ ਤੇ ਗਲਤ ਜਗ੍ਹਾ ਤੇ ਫਸ ਗਿਆ ਸੀ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਰਾਇਲ ਟ੍ਰੈਵਲਸ ਵਾਲੇ ਲੋਕਾਂ ਨੂੰ ਸਹੀ ਤੇ ਪੂਰੀ ਜਾਣਕਾਰੀ ਦਿੰਦੇ ਆ, ਇਸੇ ਕਰਕੇ ਤੇ ਪਿਛਲੇ 13 ਸਾਲਾਂ ਤੋਂ ਲੋਕਾਂ ਦੇ ਵਿਸ਼ਵਾਸ ਪਾਤਰ ਨੇ ਰਾਇਲ ਟ੍ਰੈਵਲਸ ਵਾਲੇ। ਇੱਥੇ ਰਾਇਲ ਟ੍ਰੈਵਲਸ ਦਾ ਦਫ਼ਤਰ ਕਿੱਥੇ ਹੋਏਗਾ? ਰਾਇਲ ਟ੍ਰੈਵਲ 9216892168। ਜੀ ਅਰਵਿੰਦਰ ਜੀ, ਇੱਥੋਂ ਕੋਸਾਂ ਦੂਰ ਜਾ ਕੇ ਵਿਦਿਆਰਥੀ ਪੜ੍ਹਦੇ ਨੇ ਜੀ, ਕਿਤੇ ਨਾ ਕਿਤੇ ਉਹਨਾਂ ਦੇ ਦਿਲ ਦੇ ਵਿੱਚ ਇਹ ਇੱਛਾ ਹੁੰਦੀ ਹੈ ਕਿ ਆਪਣੇ ਦੇਸ਼ ਵਾਪਸ ਆਈਏ, ਆਪਣੇ ਪਰਿਵਾਰ ਨੂੰ ਮਿਲੀਏ। ਕੀ ਸਟੱਡੀ ਦੇ ਦੌਰਾਨ ਸਟੂਡੈਂਟ ਜਿਹੜਾ ਆਪਣੇ ਦੇਸ਼ ਵਾਪਸ ਆ ਸਕਦਾ? ਜੇ ਆ ਸਕਦਾ ਤਾਂ ਕਿੰਨੇ ਸਮੇਂ ਲਈ? ਐਨੀ ਟਾਈਮ, ਕਦੀ ਵੀ ਵਾਪਸ ਆਪਣੇ ਮੁਲਕ ਆਪਣੇ ਘਰ ਆਉਣ ਲਈ ਤੁਹਾਨੂੰ ਕੋਈ ਪਰਮਿਸ਼ਨ ਨਹੀਂ ਚਾਹੀਦੀ। ਹਾਂ, ਕਿਉਂਕਿ ਤੁਸੀਂ ਪੜ੍ਹਦੇ ਹੋ, ਤੁਸੀਂ ਬਾਉਂਡ ਹੋ ਇੱਕ ਯੂਨੀਵਰਸਿਟੀ ਦੇ ਵਿੱਚ, ਤੁਸੀਂ ਲਾਇਬਲ ਹੋ ਆਪਣੇ ਕੋਰਸਿਸ ਕੰਟੀਨਿਊ ਕਰਨ ਲਈ, ਤੁਹਾਨੂੰ ਵਕੇਸ਼ਨਸ ਆ, ਟਿਕਟ ਲਓ, ਆ ਜਾਓ ਇੰਡੀਆ, ਤੁਹਾਨੂੰ ਕੋਈ ਨਹੀਂ ਪੁੱਛਣ ਵਾਲਾ, ਬੜੇ ਆਰਾਮ ਨਾਲ ਆ ਸਕਦੇ ਹੋ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ। ਅਤੇ ਜੇ ਉਹਨਾਂ ਦੇ ਪੇਰੈਂਟਸ ਦੀ ਗੱਲ ਕੀਤੀ ਜਾਵੇ, ਕੀ ਪੇਰੈਂਟਸ ਵਿਦੇਸ਼ ਵਿੱਚ ਜਾ ਸਕਦੇ ਨੇ ਆਪਣੇ ਬੱਚਿਆਂ ਦੇ ਕੋਲ? ਹਾਂ, ਇੱਥੇ ਮੈਂ ਇਹਨੂੰ ਕਾਫੀ ਕਲੈਰੀਫਾਈ ਕਰੂੰਗਾ, ਜਿਹੜੇ ਵੀ ਸਟੂਡੈਂਟ ਉੱਥੇ ਪੜ੍ਹਦੇ ਆ, ਉਹਨਾਂ ਦੇ ਅਗਰ ਪੇਰੈਂਟਸ ਅਗਰ ਅਫੋਰਡ ਕਰ ਸਕਦੇ ਆ, ਉਹਨਾਂ ਨੂੰ ਜਦੋਂ ਮਰਜ਼ੀ ਮਿਲਣ ਜਾ ਸਕਦੇ ਆ। ਚਾਹੀਦਾ ਕੀ ਹੁੰਦਾ ਇਹਦੇ ਵਿੱਚ, ਇੱਕ ਸਟੂਡੈਂਟ ਜਿਹੜਾ ਯੂਨੀਵਰਸਿਟੀ ਪੜ੍ਹ ਰਿਹਾ ਜਾਂ ਜਿਹੜਾ ਕਾਲਜ ਪੜ੍ਹ ਰਿਹਾ, ਉਹਨੂੰ ਉੱਥੋਂ ਦੀ ਬੋਨਾਫਾਈਡ ਸਟੂਡੈਂਟ ਦੀ ਇੱਕ ਲੈਟਰ ਚਾਹੀਦੀ ਹੈ, ਇੱਕ ਉਹਨੂੰ ਚਾਹੀਦੀ ਉੱਥੋਂ ਦੀ ਪਰਮਿਸ਼ਨ ਜਿੱਥੇ ਉਹਦੇ ਕੋਲ ਰਹਿਣ ਨੂੰ ਜਗ੍ਹਾ ਹੈਗੀ। ਦੋ ਚੀਜ਼ਾਂ ਆਪਣੀ ਸੈਲਫ ਡੈਕਲਾਰੇਸ਼ਨ ਦੇ ਨਾਲ ਭੇਜ ਦੇਗਾ, ਇੱਥੋਂ ਪੇਰੈਂਟਸ ਵੀਜ਼ਾ ਅਪਲਾਈ ਕਰ ਸਕਦੇ ਨੇ, ਬਹੁਤ ਈਜ਼ੀਲੀ ਵੀਜ਼ਾ ਮਿਲ ਜੂਗਾ ਇਹੋ ਜਿਹੀ ਕੈਟਾਗਰੀਜ਼ ਦੇ ਵਿੱਚ, ਔਰ ਪੇਰੈਂਟਸ ਵੀ ਜਾ ਸਕਦੇ ਨੇ। ਹਰਵਿੰਦਰ ਜੀ, ਜੇ ਗੱਲ ਕਰੀਏ ਹੁਣ ਆਪਾਂ ਜੋਬ ਬਾਰੇ, ਵਿਦੇਸ਼ ਵਿੱਚ ਕਿਹੜੀ ਜੋਬ ਓਪਰਚੁਨਿਟੀਜ਼ ਜ਼ਿਆਦਾ ਨੇ? ਜੋਬ ਸੈਕਟਰ 'ਤੇ ਤਕਰੀਬਨ ਡਿਵੈਲਪ ਕੰਟਰੀ ਆਲਮੋਸਟ ਸਭ ਤਰ੍ਹਾਂ ਦੀਆਂ ਜੋਬਸ ਉੱਥੇ ਅਵੇਲੇਬਲ ਆ। ਬਾਕੀ ਕੁਛ ਪ੍ਰੋਗਰਾਮਸ ਨੇ ਜਿਹੜੇ ਇੰਟਰਨੈਸ਼ਨਲੀ, ਜਿਨ੍ਹਾਂ ਦੇ ਵਿੱਚ ਇਹ ਬਹੁਤ ਅੱਗੇ ਨੇ ਬਾਕੀ ਦੁਨੀਆ ਤੋਂ, ਜਿੱਦਾਂ ਹਾਲੀਵੁੱਡ ਦੀਆਂ ਜਿੰਨੀਆਂ ਕੁ ਮੂਵੀਜ਼ ਬਣਦੀਆਂ ਨੇ, ਉਹਦੇ ਵਿੱਚ ਜਿੰਨੇ ਐਨੀਮੇਸ਼ਨ ਦੇ ਪ੍ਰੋਗਰਾਮਸ ਨੇ ਉਹ ਬੇਸਿਕਲੀ ਕੈਨੇਡਾ ਦੇ ਵਿੱਚ ਬਣਦੇ ਆ ਜੀ। ਐਨੀਮੇਸ਼ਨ ਦੇ ਪ੍ਰੋਗਰਾਮਸ ਵਿੱਚ ਕੈਨੇਡਾ ਬਹੁਤ ਅੱਗੇ ਆ, ਸੋ ਫਿਊਚਰ ਕਾਫੀ ਇੱਥੇ ਬ੍ਰਾਈਟ ਆ। ਇੱਥੋਂ ਨੋਰਮਲੀ ਤੁਸੀਂ ਸਟੂਡੈਂਟਸ ਕੈਨੇਡਾ ਆਏ ਔਰ ਵਾਪਸ ਇੰਡੀਆ ਮੁੜਦੇ ਜਾਂ ਇੱਥੋਂ ਕੋਈ ਨਿਰਾਸ਼ ਹੋਏ ਸਟੂਡੈਂਟਸ ਤੁਹਾਨੂੰ ਨੋਰਮਲੀ ਨਹੀਂ ਮਿਲਣਗੇ ਕਦੇ ਵੀ ਮਾਰਕੀਟ ਵਿੱਚ। ਇੱਥੇ ਹੈ ਕਿ ਇੱਥੇ ਸੈਟਲਮੈਂਟਸ ਹੈਗੀਆਂ, ਤੁਸੀਂ ਆਓ, ਪੜ੍ਹੋ, ਪੜ੍ਹਨ ਤੋਂ ਬਾਅਦ ਤੁਹਾਨੂੰ ਕੰਮ ਮਿਲਦਾ, ਕੰਮ ਕਰੋ, ਤੁਸੀਂ ਪ੍ਰੋਫੈਸ਼ਨਲੀ ਕੰਮ ਕਰੋ, ਆਪਣੀ ਪ੍ਰੋਫੈਸ਼ਨਲ ਲਾਈਫ 'ਚ ਐਂਟਰ ਹੋਵੋ, ਉਸ ਤੋਂ ਬਾਅਦ PR ਦੀਆਂ ਆਪਸ਼ਨਸ ਨੇ, ਸੋ ਇੱਥੇ ਸੈਟਲਮੈਂਟ ਬਹੁਤ ਈਜ਼ੀ ਹੈ ਇੱਥੇ ਜੀ। ਅਰਵਿੰਦਰ ਜੀ, ਇੱਥੇ ਗੱਲ ਕਰ ਰਹੇ ਸੀ ਆਪਾਂ ਸਟੱਡੀ ਵੀਜ਼ਾ 'ਤੇ, ਜੇ ਆਪਾਂ ਗੱਲ ਕਰੀਏ ਟੂਰਿਸਟ ਵੀਜ਼ਾ ਜਾਣ ਲਈ, ਤਾਂ ਉਹਦੇ ਲਈ ਕੀ ਰਿਕੁਆਇਰਮੈਂਟਸ ਰਹਿੰਦੀਆਂ ਨੇ? ਟੂਰਿਸਟ ਵੀਜ਼ਾ ਦੇ ਵਿੱਚ ਨੋਰਮਲੀ ਤੁਹਾਨੂੰ ਇਹ ਦਿਖਾਉਣਾ ਪੈਂਦਾ ਕਿ ਤੁਸੀਂ ਆਪਣੀ ਲੈਂਡ ਦੇ ਨਾਲ ਜੁੜੇ ਹੋ, ਇੱਥੇ ਪੈਸਾ ਕਮਾਉਂਦੇ ਹੋ ਔਰ ਤੁਹਾਡੇ ਕੋਲ ਸਰਪਲਸ ਮਨੀ ਆ। ਇੱਥੇ ਇੱਕ ਬੈਨੀਫਿਸ਼ੀਅਲ ਚੀਜ਼ ਹੈ ਕਿ ਅਗਰ ਤੁਹਾਡੇ ਕੋਲ ਕੋਈ ਉੱਥੇ ਸਪੋਂਸਰ ਹੈ, ਤੁਹਾਡਾ ਵੀਜ਼ਾ ਥੋੜ੍ਹਾ ਆਸਾਨ ਹੋ ਜਾਂਦਾ ਨੋਰਮਲ ਟੂਰਿਸਟ ਦੇ ਨਾਲੋਂ। ਪਰ ਇਹਦਾ ਕਦੀ ਵੀ ਇਹ ਮਤਲਬ ਨਹੀਂ ਹੈ ਕਿ ਤੁਸੀਂ ਸਿੱਧੇ ਟੂਰਿਸਟ ਵੀਜ਼ਾ 'ਤੇ ਨਹੀਂ ਜਾ ਸਕਦੇ, ਅਗਰ ਕੁਆਲੀਫਾਈ ਕਰਦੇ ਹੋ ਟੂਰਿਸਟ ਵੀਜ਼ਾ ਵੀ ਦਿੰਦੇ ਨੇ ਇਹ ਜੀ। ਔਰ ਜਿਵੇਂ ਪੈਸੇ ਦੀ ਗੱਲ ਹੋ ਰਹੀ ਹੈ, ਇੱਥੇ ਕਿੰਨਾ ਪੈਸਾ ਆਪਣੇ ਬੈਂਕ ਬੈਲੈਂਸ ਵਿੱਚ ਆਪਾਂ ਨੂੰ ਸ਼ੋਅ ਕਰਨਾ ਪੈਂਦਾ
ਟੂਰਿਸਟ ਵੀਜ਼ਾ ਤੇ ਜਾਣ ਲਈ? ਇਹ ਡਿਪੈਂਡ ਕਰਦਾ ਬੇਸਿਕਲੀ, ਅਸੀਂ ਇਹਨੂੰ ਹੋਰ ਤਰੀਕੇ ਨਾਲ ਲੈਂਦੇ ਹਾਂ ਬਿਕੋਜ਼ ਅਸੀਂ ਸਾਰੇ ਇੱਕ ਉਹੋ ਜਿਹੇ ਮਿੱਟੀ ਤੋਂ ਹਾਂ ਜਿੱਥੇ ਹਮੇਸ਼ਾ ਹੀ ਬਾਹਰ ਜਾਣ ਦੀ ਸਾਨੂੰ ਖੁਸ਼ਬੂ ਜ਼ਿਆਦਾ ਮਤਲਬ ਅਟਰੈਕਟ ਕਰਦੀ ਆ। ਬੇਸਿਕਲੀ ਫੰਡ ਜਿਹੜੇ ਅਸੀਂ ਸ਼ੋਅ ਕਰਨੇ ਹੁੰਦੇ ਆਪਣੇ ਅੰਬੈਸੀ ਦੇ ਵਿੱਚ, ਉਹ ਹੈ ਕਿ ਜਿਹੜੀ ਤੁਹਾਡੀ ਇੱਥੋਂ ਤੁਸੀਂ ਪੈਸਾ ਕਮਾਉਂਦੇ ਹੋ ਉਹ ਉਹਦੇ ਨਾਲ ਰੈਲੇਵੈਂਟ ਹੋਣ। ਤੁਸੀਂ ਕਹਿੰਦੇ ਹੋ ਜੀ ਮੈਂ ਸਾਲ ਦਾ 10 ਲੱਖ ਰੁਪਇਆ ਕਮਾਉਣਾ ਔਰ ਵਾਈ ਯੋਗ ਜ਼ਮੀਨ ਤੁਹਾਡੇ ਕੋਲ ਸਿਰਫ 1 ਏਕੜ ਆ ਜੀ, ਸੋ ਅਸੀਂ ਇਹਨਾਂ ਦੋਨਾਂ ਦਾ ਰਿਲੇਸ਼ਨ ਨਹੀਂ ਬਣਾ ਸਕਦੇ। ਇਹ ਚੀਜ਼ਾਂ ਰੈਲੇਵੈਂਟ ਹੋਣੀਆਂ ਚਾਹੀਦੀਆਂ ਨੇ, ਤੁਹਾਡੀ ਆਮਦਨ ਦੇ ਨਾਲ ਤੁਹਾਡੀ ਜਿਹੜਾ ਅਕਾਊਂਟ ਆ ਉਹ ਮੈਚ ਕਰਨਾ ਚਾਹੀਦਾ। ਅਗਰ ਇਹ ਚੀਜ਼ਾਂ ਮੈਚ ਕਰ ਪਾਉਂਦੇ ਹੋ ਵੀਜ਼ਾ ਆਸਾਨੀ ਨਾਲ ਮਿਲਦੇ ਨੇ। ਜੀ ਰਵਿੰਦਰ ਜੀ, ਗੱਲ ਕਰ ਰਹੇ ਹਾਂ ਟੂਰਿਸਟ ਵੀਜ਼ਾ 'ਤੇ, ਕੋਈ ਇਨਸਾਨ ਟੂਰਿਸਟ ਵੀਜ਼ਾ 'ਤੇ ਕਿੰਨੇ ਸਮੇਂ ਲਈ ਬਾਹਰ ਜਾ ਸਕਦਾ? ਇੱਥੇ ਕਾਫੀ ਕੈਟਾਗਰੀਜ਼ ਵਿੱਚ ਲਿਮਿਟਡ ਵੀਜ਼ਾ ਵੀ ਮਿਲਦਾ, ਕੁਛ ਦਿਨਾਂ ਦਾ ਵੀਜ਼ਾ ਵੀ ਮਿਲਦਾ, ਨੋਰਮਲੀ 3 ਮਹੀਨੇ 6 ਮਹੀਨੇ, ਇਹ ਡਿਪੈਂਡ ਕਰਦਾ ਅਲੱਗ ਅਲੱਗ ਕੈਟਾਗਰੀ ਦੇ ਉੱਪਰ ਜਿਹੜੇ ਦੇ ਵਿੱਚ ਆਪਾਂ ਅਪਲਾਈ ਕਰਦੇ ਹਾਂ। ਜੀ ਅਰਵਿੰਦਰ ਜੀ, ਆਪਣੇ ਪਿਛਲੇ ਐਪੀਸੋਡ ਵਿੱਚ ਜਦੋਂ ਆਪਾਂ US ਦੀ ਗੱਲ ਕਰ ਰਹੇ ਸੀ ਉਦੋਂ ਆਪਾਂ ਇੱਕ 10 ਸਾਲਾਂ ਮਲਟੀਪਲ ਵੀਜ਼ਾ ਦੀ ਗੱਲ ਕੀਤੀ ਸੀ, ਕੀ ਕੈਨੇਡਾ ਜਾਣ ਲਈ ਵੀ ਅਜਿਹਾ ਕੋਈ ਵੀਜ਼ਾ ਹੈ? ਕੈਨੇਡਾ ਦੇ ਵਿੱਚ ਸੁਪਰ ਵੀਜ਼ਾ ਸ਼ੁਰੂ ਹੋਇਆ, ਸੁਪਰ ਵੀਜ਼ਾ 10 ਸਾਲ ਲਈ ਮਿਲਦਾ। ਇਹ ਕੈਟਾਗਰੀ ਉਹਨਾਂ ਲੋਕਾਂ ਲਈ ਆ ਜਿਹੜੀਆਂ ਫੈਮਿਲੀਜ਼ ਕੈਨੇਡਾ ਦੇ ਵਿੱਚ ਰਹਿ ਰਹੀਆਂ ਨੇ, ਉਹ ਆਪਣੇ ਪੇਰੈਂਟਸ ਨੂੰ ਗ੍ਰੈਂਡ ਪੇਰੈਂਟਸ ਨੂੰ ਉੱਥੇ ਬੁਲਾ ਸਕਦੇ ਨੇ। ਜਿਹੜਾ ਵੀਜ਼ਾ ਇੱਥੋਂ ਅਪਲਾਈ ਕਰਦੇ ਨੇ ਟੂਰਿਸਟ, ਨੋਰਮਲ ਟੂਰਿਸਟ ਵੀਜ਼ਾ ਹੈ ਇਹ, ਜਦੋਂ ਵੀਜ਼ਾ ਮਿਲਦਾ ਇਹ 10 ਸਾਲ ਲਈ ਮਿਲਦਾ। ਇਹ ਬੇਸਿਕਲੀ ਇਸ ਸਹੂਲੀਅਤ ਲਈ ਸ਼ੁਰੂ ਕੀਤਾ ਗਿਆ ਕਿ ਜਿਨ੍ਹਾਂ ਨੇ ਉੱਥੇ PR ਅਪਲਾਈ ਕੀਤੀ ਆ ਜਾਂ ਨਹੀਂ ਕੀਤੀ, ਜਾਂ ਜਿਨ੍ਹਾਂ ਦੀ ਫੈਮਿਲੀਜ਼ ਕੁਛ ਇੱਥੇ ਰਹਿ ਗਈਆਂ ਨੇ ਉਹ ਆ ਜਾ ਸਕਣ ਉਹਨਾਂ ਕੋਲ ਲੰਮੇ ਸਮੇਂ ਤੱਕ ਵੀ। ਜੀ ਔਰ ਜਿਵੇਂ US ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਪੇਰੈਂਟਸ ਜਾਂ ਕੋਈ ਵੀ ਜਿਹੜਾ 10 ਸਾਲ ਦਾ ਵੀਜ਼ਾ ਲੈਂਦਾ ਹੈ ਉਹ ਜਦੋਂ ਮਰਜ਼ੀ ਆਪਣੇ ਦੇਸ਼ ਵਿੱਚ ਆ ਸਕਦਾ, ਕੀ ਕੈਨੇਡਾ ਵਿੱਚ ਵੀ ਅਜਿਹਾ ਹੀ ਸਿਸਟਮ ਹੈ ਕਿ ਜਦੋਂ ਮਰਜ਼ੀ ਵਾਪਸ ਆ ਸਕਦਾ ਜਾਂ ਕੋਈ ਪਾਰਟੀਕੁਲਰ ਦਿਨ ਹੈ ਕਿ ਇੰਨੇ ਦਿਨ ਤੋਂ ਬਾਅਦ ਹੀ ਉਹ ਆਪਣੇ ਦੇਸ਼ ਵਾਪਸ ਆ ਸਕਦਾ? ਜੀ ਨਹੀਂ, ਇਹ ਬਿਲਕੁਲ ਮਲਟੀਪਲ ਐਂਟਰੀ ਵੀਜ਼ਾ ਹੈ, ਜਦੋਂ ਮਰਜ਼ੀ ਤੁਸੀਂ ਇੱਥੇ ਆ ਸਕਦੇ ਹੋ, ਜਦੋਂ ਮਰਜ਼ੀ ਜਾ ਸਕਦੇ ਹੋ। ਜੀ ਅਰਵਿੰਦਰ ਜੀ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ, ਪਰ ਜਾਣ ਤੋਂ ਪਹਿਲਾਂ ਉਹ ਸਟੂਡੈਂਟ ਜਾਂ ਉਹ ਟੂਰਿਸਟ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਨੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਕੈਨੇਡਾ ਦੇ ਵਿੱਚ 2 ਰਿਕੁਆਇਰਮੈਂਟਸ ਸਟੂਡੈਂਟਸ ਲਈ ਬਹੁਤ ਅਹਿਮ, 6 ਬੈਂਡ ਤੋਂ ਥੱਲੇ ਅਪਲਾਈ ਨਹੀਂ ਕਰਨਾ, ਐਜੂਕੇਸ਼ਨ ਲੋਨ ਜ਼ਰੂਰੀ ਹੈ। ਇਹਨਾਂ ਦੋਨਾਂ ਤੋਂ ਬਿਨਾਂ ਅਪਲਾਈ ਕਰੋਗੇ ਵੀਜ਼ਾ ਦੇ ਵਿੱਚ ਪ੍ਰੋਬਲਮ ਰਹੇਗੀ। ਦੋਨਾਂ ਨੂੰ ਮੀਟ ਕਰੋ, ਦੋਨਾਂ ਰਿਕੁਆਇਰਮੈਂਟਸ ਪੂਰੀਆਂ ਕਰੋ, ਵੀਜ਼ਾ ਆਸਾਨੀ ਨਾਲ ਮਿਲੇਗਾ। ਔਰ ਜੇ ਟੂਰਿਸਟ ਵੀਜ਼ਾ ਦੀ ਗੱਲ ਕਰੀਏ ਤਾਂ ਕੈਨੇਡਾ ਸਾਡਾ ਸ਼ੁਰੂ ਤੋਂ ਹੀ ਬੜਾ ਮੁੱਢਲਾ ਕਨੈਕਸ਼ਨ ਹੈ, ਸਾਡੇ ਸਾਰੇ ਲੋਕ ਉੱਥੇ ਨੇ, ਤੁਹਾਨੂੰ ਬਿਲਕੁਲ ਇੱਥੋਂ ਵਰਗਾ ਮਾਹੌਲ ਮਿਲਦਾ ਹੈ, ਅਪਲਾਈ ਕਰੋ, ਵੀਜ਼ਾਜ਼ ਮਿਲਣਗੇ। ਜੀ ਦੋਸਤੋ, ਅਰਵਿੰਦਰ ਜੀ ਨੇ ਬਿਲਕੁਲ ਠੀਕ ਕਿਹਾ ਕਿ ਜੇਕਰ ਆਪਾਂ ਕੈਨੇਡਾ ਜਾਂਦੇ ਹਾਂ ਤਾਂ ਆਪਾਂ ਨੂੰ ਬਿਲਕੁਲ ਪੰਜਾਬ ਵਰਗਾ ਮਾਹੌਲ ਮਿਲਦਾ ਹੈ, ਕਿਉਂਕਿ ਆਪਣਾ ਅੱਧਾ ਪੰਜਾਬ ਲਗਭਗ ਕੈਨੇਡਾ ਵਿੱਚ ਵਸਿਆ। ਦਰਸ਼ਕੋ, ਜੇਕਰ ਤੁਸੀਂ ਟੂਰਿਸਟ ਵੀਜ਼ਾ 'ਤੇ ਕੈਨੇਡਾ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਘਬਰਾਉਣ ਦੀ ਹੁਣ ਬਿਲਕੁਲ ਵੀ ਲੋੜ ਨਹੀਂ, ਤੁਹਾਨੂੰ ਬਿਲਕੁਲ ਪੰਜਾਬ ਵਰਗਾ ਮਾਹੌਲ ਮਿਲੇਗਾ। ਅਰਵਿੰਦਰ ਜੀ, ਤੁਸੀਂ ਸਾਡੇ ਸੱਦੇ 'ਤੇ ਸਾਡੇ ਸਟੂਡੀਓ ਵਿੱਚ ਆਏ, ਸਾਡੇ ਦਰਸ਼ਕਾਂ ਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਮਨੀਸ਼ ਜੀ, ਥੈਂਕ ਯੂ ਸੋ ਮਚ। ਪੈਰੀ ਪੈਨੀ ਆ ਬੀਜੀ, ਜਿੰਦੀ ਰਹਿ, ਮਾਲਕ ਭੱਲਾ ਕਰੇ। ਬੀਜੀ, ਸਾਡਾ ਅਮਰੀਕਾ ਦਾ ਵੀਜ਼ਾ ਲੱਗ ਗਿਆ, ਕੋਈ ਸੁਨੇਹਾ ਤਾਂ ਨਹੀਂ ਦੇਣਾ ਜੀਤ ਵੀਰੇ ਨੂੰ? ਉਹ ਤਾਂ ਅਮਰੀਕਾ ਪਹੁੰਚਿਆ ਹੀ ਨਹੀਂ। ਕੀ ਦੱਸਾਂ ਭਾਜੀ, ਮੈਂ ਤੇ ਗਲਤ ਜਗ੍ਹਾ ਤੇ ਫਸ ਗਿਆ ਸੀ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਰਾਇਲ ਟ੍ਰੈਵਲਸ ਵਾਲੇ ਲੋਕਾਂ ਨੂੰ ਸਹੀ ਤੇ ਪੂਰੀ ਜਾਣਕਾਰੀ ਦਿੰਦੇ ਆ, ਇਸੇ ਕਰਕੇ ਤੇ ਪਿਛਲੇ 13 ਸਾਲਾਂ ਤੋਂ ਲੋਕਾਂ ਦੇ ਵਿਸ਼ਵਾਸ ਪਾਤਰ ਨੇ ਰਾਇਲ ਟ੍ਰੈਵਲਸ ਵਾਲੇ। ਇੱਥੇ ਰਾਇਲ ਟ੍ਰੈਵਲਸ ਦਾ ਦਫ਼ਤਰ ਕਿੱਥੇ ਹੋਏਗਾ? ਰਾਇਲ ਟ੍ਰੈਵਲ 9216892168।